ਉਧਰ ਪਾਤਣਾ ਵਾਲਾ ਸਲੇਡਾ ਇਧਰ ਸਾਡੇ ਵੀਰ ਅਜੇ ਗੋਲ ਜੀ ਪ੍ਰਧਾਨ ਨੇ ਜੋ ਕਿ ਭਾਰਤੀ ਵਿਕਾਸ ਪ੍ਰੀਸ਼ਦ ਦੇ ਜੋ ਕਿ ਘੱਗੇ ਤੋਂ ਨੇ ਇਹਨਾਂ ਵੱਲੋਂ ਵੀ 41,000 ਰੁਪਏ ਦਾ ਵੱਡਾ ਯੋਗਦਾਨ ਆ ਔਰ ਜਿੱਥੇ ਅਗਲੇ ਸਾਲ ਕਹਿੰਦੇ ਵੀ ਘੱਗੇ ਦੇ ਕਬੱਡੀ ਕੱਪ ਦੇ ਜਿੱਥੇ ਬੈਸਟ ਰੇਡਰ ਜਾਫੇ ਨੂੰ ਮੋਟਰਸਾਈਕਲ ਹੋਣਗੇ ਉੱਥੇ ਘੱਗੇ ਵਾਲੇ ਬਾਬਲੀ ਨੂੰ ਕਹਿੰਦੇ ਮੋਟਰਸਾਈਕਲ ਦੇ ਕੇ ਵੱਡਾ ਸਨਮਾਨ ਦਿੱਤਾ ਜਾਵੇਗਾ ਅਸੀਂ ਅਜੇ ਗੋਲ ਹੋਣਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸੋ ਬਹੁਤ ਬਹੁਤ ਧੰਨਵਾਦ ਆਈਆਂ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਨਾਲ ਹੀ ਮੇਰੀ ਬੇਨਤੀ ਹੈ ਸਾਡੇ ਬਾਉਂਸਰ ਵੀਰਾਂ ਨੂੰ ਕਿ ਗੇਟ ਤੋਂ ਜਿੰਨਾ ਚਿਰ ਮੈਚ ਚੱਲਦਾ ਕਿਸੇ ਵੀ ਟੀਮ ਨੂੰ ਗਰਾਊਂਡ ਦੇ ਵਿੱਚ ਐਂਟਰ ਨਹੀਂ ਹੋਣ ਦੇਣਾ 26, 27, 28 ਤਰੀਕ ਹੈ ਜਿਹੜੀ ਉਹ ਫਤਿਹ ਪਰਮਾਣੀ ਦੇ ਵਿੱਚ 71,000 ਤੇ 51,000 ਦੇ ਪ੍ਰਾਈਜ਼ ਹੋਣਗੇ ਉੱਥੇ ਮਿੱਤਰੋ 21,000 ਰੁਪਇਆ ਵਾਈਟ ਟ੍ਰੇਡਰ ਤੇ ਜਾਫੀ ਦੇ ਵਾਸਤੇ ਹੋਵੇਗਾ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਜਿਹੜੇ ਇੱਧਰ ਗੁਰਦੁਆਰੇ ਵਾਲੀ ਸਾਈਡ ਤੇ ਨੇ ਵੀ ਜਿਹੜਾ ਇਹ ਵਾਲੀਬਾਲ ਦੇ ਗਰਾਊਂਡ ਕੋਲ ਜਾਲ ਹੈ ਇਹ ਡਿੱਗਣ ਨੂੰ ਹੋ ਰਿਹਾ ਥੋੜ੍ਹਾ ਜਿਹਾ ਸਾਈਡ ਤੇ ਹੋ ਜਾਓ ਪਲੀਜ਼ ਰਿਕੁਐਸਟ ਹੈ ਸਾਡੇ ਵੱਲੋਂ ਵੀ ਥੋੜ੍ਹਾ ਜਿਹਾ ਸਾਈਡ ਤੇ ਹੋ ਜਾਓ ਇਧਰ ਸਾਡੇ ਜੱਜ ਪਾਤਣਾ ਜੀ ਉਹ ਵੀ ਜੁੜੇ ਨੇ ਇਸ ਕਬੱਡੀ ਕੱਪ ਦੇ ਨਾਲ 31,000 ਰੁਪਏ ਦਾ ਯੋਗਦਾਨ ਆ ਦਲਵੀਰ ਗਿੱਲ ਯੂਕੇ ਵੱਲੋਂ 51,000 ਰੁਪਏ ਦਾ ਯੋਗਦਾਨ ਆ ਜਿੱਥੇ ਉਹਨਾਂ ਦੇ ਸਤਿਕਾਰਯੋਗ ਜੋ ਕਿ ਰਿਸ਼ਤੇਦਾਰੀ ਦੇ ਵਿੱਚ ਜੀਜਾ ਜੀ ਨੇ ਸਰਦਾਰ ਜਰਨੈਲ ਸਿੰਘ ਜੀ ਪਟਾਲ ਉਹ ਵੀ ਜੁੜੇ ਹੋਏ ਇਸ ਕਬੱਡੀ ਕੱਪ ਦੇ ਨਾਲ ਸ੍ਰੀ ਸੀਸਪਾਲ ਬਿੱਟੂ ਗਰਗ ਉਹਨਾਂ ਵੱਲੋਂ 1,00,000 ਰੁਪਏ ਦਾ ਯੋਗਦਾਨ ਆ ਐਨ ਆਰ ਆਈ ਵੀਰਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਿੰਨੇ ਵੀ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਮੈਚਾਂ ਦਾ ਆਨੰਦ ਮਾਣ ਰਹੇ ਨੇ ਔਰ ਬਹੁਤ ਵੱਡੇ ਸਹਿਯੋਗ ਨੇ ਇਸ ਕਬੱਡੀ ਕੱਪ ਦੇ ਲਈ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਸੀਸਪਾਲ ਬਿੱਟੂ ਜੀ ਉੱਤੇ ਸੋਨੀ ਸ਼ਾਹ ਜੀ ਔਰ ਨਾਲ ਹੀ ਸਾਡਾ ਨਿੱਕਾ ਵੀਰ ਤੇ ਸੰਦੀਪ ਸਾਮਰਾ ਗੁਰਪ੍ਰੀਤ ਗੁੱਲੀ ਜੀ ਉੱਥੇ ਦਲਵੀਰ ਗਿੱਲ ਜੀ ਜੁਕੇ ਬਹੁਤ ਵੱਡੇ ਮਾਣ ਇਸ ਖੇਡ ਕਬੱਡੀ ਦੇ ਮਹਾਕੁੰਭ ਦੇ ਵਾਸਤੇ ਸਾਰੇ ਭਰਾਵਾਂ ਨੇ ਰਲ ਮਿਲ ਕੇ ਮੇਲਾ ਲਾਇਆ ਲਓ ਇੱਕ ਵਾਰੀ ਦਰਸ਼ਕ ਵੀਰੋ ਅੱਜ ਦੇ ਇਸ ਕਬੱਡੀ ਦੇ ਮਹਾਕੁੰਭ ਦੇ ਨਾਂ ਤੇ ਤਾੜੀ ਲਾ ਦੇ ਜ਼ੋਰਦਾਰ ਇਹ ਤੁਹਾਡਾ ਪਿਆਰ ਹੈ ਤੁਹਾਡਾ ਸਤਿਕਾਰ ਹੈ ਆ ਜਾਓ ਵੀ ਦੋਨੋਂ ਟੀਮਾਂ ਸਰਾਲਾ ਬਾਈ ਜੀ ਟੀਮ ਕਿਹੜੀ ਜਿੱਤੀ ਸੀ ਇਹਦੇ ਵਿੱਚ ਉਹ ਅਨਾਉਂਸ ਕਰਿਓ ਹਾਂਜੀ ਲੇਲਾ ਦੀ ਟੀਮ ਜਿੱਤ ਗਈ ਸੀ ਜੀ ਲੇਲ ਕਲਾ ਸੋ ਉੱਧਰ ਸਾਡੇ ਵੀਰ ਜੱਸੀ ਬੱਲੋ ਮਾਜਰਾ ਜੀ ਸ੍ਰੀ ਰਮੇਸ਼ ਕੁੱਕੂ ਜੀ ਚੇਅਰਮੈਨ ਬੀਜੇਪੀ ਪ੍ਰਧਾਨ ਮਿੱਠੂ ਦੇਦਨਾ ਜੀ ਬੇਅੰਤ ਸਿੰਘ ਜੀ ਬੁਲਾਣਾ ਲਾਲੀ ਸਵੀਪੁਰ ਗਿੱਲ ਜੀ ਔਰ ਜੱਜ ਪਾਤੜਾ ਜੀ ਸਾਰੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਦੇ ਇਸ ਕਬੱਡੀ ਦੇ ਮਹਾਕੁੰਭ ਦੇ ਵਾਸਤੇ ਰੌਣਕਾਂ ਲਾਈਆਂ ਨੇ ਕਿਉਂਕਿ ਦੁਨੀਆ ਆਉਂਦੀ ਹੈ ਦੁਨੀਆ ਜੀ ਹਾਂਜੀ ਕਰੀ ਜੀ ਜਿਹੜੇ ਵੀ ਟਰੈਕਟਰਾਂ ਦੇ ਮੂਹਰੇ ਖੜੇ ਨੇ ਪਹਿਲਾਂ ਵੀ ਅਨਾਊਂਸਮੈਂਟ ਕੀਤੀ ਸੀ ਬਾਈ ਜੀ ਬੈਠ ਜਾਓ ਸਾਹਮਣੇ ਹੋ ਬਾਈ ਜੀ ਹੱਥ ਬੰਨ ਕੇ ਬੇਨਤੀ ਯਾਰ ਬੈਠ ਜਿੱਥੇ ਜਗ੍ਹਾ ਬਣੀ ਹੋਈ ਹੈਗੀ ਆ ਬੈਠਣ ਨੂੰ ਇੱਥੇ ਤਾਂ ਬੈਠ ਜਾਓ ਹਾਂਜੀ ਜੱਸੀ ਡਾਕਟਰ ਜਿੱਥੇ ਮੇਰੀ ਆਵਾਜ਼ ਸੁਣਦਾ ਹੈ ਉਹ ਗਰਾਊਂਡ ਦੇ ਵਿੱਚ ਪੁੱਜ ਜਾਣ ਜੱਸੀ ਡਾਕਟਰ ਜੀ ਲੈਂਡ ਮੈਨ ਲਾਉਣਾ ਤੁਹਾਨੂੰ ਇਧਰੋਂ ਸਾਡਾ ਵੀਰ ਬਾਬਲਾ ਪਾਪੜਾ ਵੀ ਸਾਡੇ ਦਰਮਿਆਨ ਪੁੱਜਿਆ ਇਹਦਾ ਵੀ ਵੱਡਾ ਯੋਗਦਾਨ ਆ ਬਾਬਲੇ ਪਾਪੜੇ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਜਿੱਥੇ ਵਿੱਕੀ ਬਾਜਵਾ ਜੀ ਉੱਥੇ ਬੱਬੂ ਬਾਜਵਾ ਕਹਿੰਦੇ ਵੀ ਬਹੁਤ ਤਕੜੀ ਕਬੱਡੀ ਖੇਡੀ ਇਸ ਵੀਰ ਨੇ ਵੀ ਬਹੁਤ ਬਹੁਤ ਧੰਨਵਾਦ ਹੈ ਅੱਜ ਰੰਗਲੇ ਪੰਜਾਬ ਦੀ ਧਰਤੀ ਸੁਲਫਾ ਸੂਟਾ ਚਿੱਟਾ ਨੋਚ ਜਵਾਨੀ ਖਾ ਗਿਆ ਜੀ ਸ਼ੇਰਾਂ ਵਰਗੇ ਮੁੰਡਿਆਂ ਨੂੰ ਜਮਾ ਖੂੰਚੇ ਲਾ ਗਿਆ ਜੀ ਇਹ ਪਤਾ ਨਹੀਂ ਕਿੱਥੋਂ ਆਉਂਦਾ ਹੈ ਬੰਦ ਨਾਲੇ ਬਾਰਡਰ ਵਾਗੇ ਦੇ ਨਸ਼ਿਆਂ ਦੇ ਵਿੱਚ ਧਸ ਗਏ ਬਾਰਸ ਭਗਤ ਸਰਾਭੇ ਦੇ ਨਸ਼ਿਆਂ ਦੇ ਵਿੱਚ ਧਸ ਗਏ ਬਾਰਸ ਭਗਤ ਸਰਾਭੇ ਦੇ ਉਹ ਮਾਂ ਬਾਪ ਨੂੰ ਪੁੱਛ ਲਓ ਉਹ ਦੁੱਖੜੇ ਕਿੱਦਾਂ ਚੜਦਾ ਏ ਚੜੀ ਜਵਾਨੀ ਜਦ ਕੋਈ ਪੁੱਤ ਨਸ਼ੇੜੀ ਮਰਦਾ ਏ ਇਹ ਇੱਕ ਬੋਟਾ ਖਾਤਰ ਮਿੱਧੇ ਜਾਂਦੇ ਫੁੱਲ ਗੁਲਾਬੇ ਦੇ ਨਸ਼ਿਆਂ ਦੇ ਵਿੱਚ ਧਸ ਗਏ ਬਾਰਸ ਭਗਤ ਸਰਾਭੇ ਦੇ ਨਸ਼ਿਆਂ ਦੇ ਵਿੱਚ ਧਸ ਗਏ ਬਾਰਸ ਭਗਤ ਸਰਾਭੇ ਦੇ ਸੋ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਤੇ ਨਵੀਂ ਸੇਧ ਦੇਣ ਦੇ ਵਾਸਤੇ ਵੱਡੇ ਉਪਰਾਲੇ ਸਾਡੇ ਕਲੱਬਾਂ ਦੇ ਵੱਲੋਂ ਸਾਡੇ ਵੀਰ ਜੱਗੇ ਸਪੇਨ ਦੇ ਬਰਾਦਰ ਨੇ ਪ੍ਰਗਟ ਸੰਧੂ ਜੀ ਉਹਨਾਂ ਨੂੰ ਬੇਨਤੀ ਆ ਤਾਲਾ ਤੇ ਜੋ ਪੁੱਜੇ ਨੇ ਮੇਨ ਸਟੇਜ ਤੋਂ ਖੱਬੇ ਵਾਲੇ ਪਾਸੇ ਆ ਜਾਣ ਮੇਨ ਸਟੇਜ ਤੋਂ ਖੱਬੇ ਵਾਲੇ ਪਾਸੇ ਪਹੁੰਚ ਜਾਣ ਜੱਗੇ ਸਪੇਨ ਦਾ ਬਰਾਦਰ ਸਾਡਾ ਵੀਰ ਪ੍ਰਗਟ ਸੰਧੂ ਤਾਲਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਨੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਵੀ ਉਹ ਮੇਨ ਸਟੇਜ ਤੋਂ ਖੱਬੇ ਪਾਸੇ ਮੇਰੇ ਨਾਲ ਜ਼ਰੂਰ ਸੰਪਰਕ ਬਣਾ ਲੈਣ ਬਹੁਤ ਬਹੁਤ ਧੰਨਵਾਦ ਅਗਲੇ ਮੈਚ ਦੀਆਂ ਟੀਮਾਂ ਬਾਬਾ ਕਾਨਪੁਰ ਬੋਪਰ ਵਰਸਿਜ ਕੱਕੜਵਾਲ ਕੱਕੜਵਾਲ ਵਰਸਿਜ ਬੋਪਰ ਉੱਧਰ ਸਾਡੇ ਦਰਮਿਆਨ ਜੱਜ ਪਾਤੜਾ ਵੀ ਵਜੇ ਹੈ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਜੱਜ ਪਾਤੜਾ ਲਓ ਮੈਚ ਦੀ ਸ਼ੁਰੂਆਤ ਮਿੱਤਰੋ ਇੱਕ ਪਾਸੇ ਸਰਾਲੇ ਦੀ ਟੀਮ ਸਮਾਣੇ ਵਾਲੀ ਸਾਈਡ ਆਓ ਦੂਸਰੇ ਪਾਸੇ ਦਤਾਲ ਬਾਈ ਤਾੜੀ ਮਾਰ ਦਿਓ ਆਪਣੇ
बहुत वधिया खिलाड़ी है आ खिलाड़ी इहदे नाल ते खुल के ताली मारो एक बारी ता के पता लगे ये कहते पातड़ा वाला जीवन सलेटा खेड कबड्डी का टॉप है आ दूसरे पासे कहते भी सराले वाला कहता पातड़ा वाले सलेटे ने जोड़ दिता है अपनी टीम के वास्ते कहते यूरोप के आठ देशों के कबड्डी खेड है नौजवान नाल ही साउंड वाला भी इधर चरने पटवारी का पुत्र है बल्ले बल्ले ये भी कहते भी गोरा है पिता जी पटवारी ने पर पुत बहुत सोनी कबड्डी खेलता है लाओ अगली कबड्डी ठीक है जी अगली कबड्डी पाने वास्ते ताल वाला नौजवान अगे बल वध्या होया एक पासे सिंह सरदार लाओ चार याफी सराले वाले लाओ पैंदी हुई कबड्डी के उपर बल्ले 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 जोर कराउंदा रेडर दा नाले मूहरे होके घेरदा कर खादा मेहनत की है बाकी कम दाते दी मेहर दा कर खादा मेहनत की है लाओ पैर जरा इस वे दताल दी टीम के वास्ते जुड़ चुके हैं अगली कबड्डी पाने लिए इस वे नौजवान टेक धरती मारू मत्था अगे वल वध्या होया उठ के सवेरे रे पटड़ी ते लाई दी मारी देने डंड ते खराक थुली खाई दी धरमे हरियाऊ पला फर गुरु पीर दा फेर मुल पैंदा बई ग्राउंडा च शरीर दा आ खिडारी मित्रो बड़े बड़े धावियां नू डक लैण वाला आओ पर नंबर जिहड़ा धावी दे वास्ते है ये खेड कबड्डी दा हौसला है क्योंकि मित्रों बंदूक मारा बोर दा ते गप्परू दे जोर दा खरे ते खोटे दा ढठे ते झोटे दा कहते पंगा पाई तू पता लगता है मैदान च ही पता लगता है ना उधरले पासे घोड़े की पाई हुई कबड्डी और दूसरे पासे कोशिश वधिया पर पॉइंट जिहड़ा धावी दे वास्ते हाँ जी गुरु तेज जी अगले मैच दी टीम जरूर दसो जी बाबा कानपुरी बप्पर बर्फ जी कक्कड़वाल अगले मैच दी टीम तैयार है इधर सिंह सरदार कबड्डी पाउंदा है लो इधर इस समय जफा लाउण की कोशिश जारी है पर नंबर धावी के हक दे विच जुड़दा होया अगली कबड्डी पाउण दे लई सलेटा दताल दे वल्लों अगे नवदा है कक्कड़वाल बर्फ जी बप्पर उधर बैंक प्रीत डायरैक्टर वाला जज पातना डिंपल गोयल जी कुलदीप शर्मा लाल चोपड़ा जी पत्रकार साहब पत्रकार वीर ने भी शेयर तौर पर धन्यवाद है लो इधर सलेडे की पही कबड्डी दताल दे वल्लों सामने सराले पिंड दे चार जाफी ने जिथों का लाला प्रसिद्ध है लो इस समय सलेडे की पही कबड्डी से कौन जफा लाउण की करेगा कोशिश उड़ती हुई मां मिट्टी की धूड़ पैंदे ने पटाके लड़ते ने काके इधर इस समय पही कबड्डी से अगे होके घेर की कोशिश जारी है मार दे तारियां मार दे भी पातड़ा वाला सलेटा गल मित्रों कहते रंग की नहीं होंगी गल बंदे दे गुणा की होंगी है क्योंकि बंदे दे विच गुण होण फिर दुनिया याद करती है क्योंकि राज लेडी कहना होंदा गुणा नाल है बंदे की कदर पैंदी सौंदी म्यान दे विच तलवार मियां सौंदी म्यान दे विच तलवार मियां ला उधरले पासे सिंह सरदार बहुत वधिया कुछ करदा होया दताल वाला जख्मी शेर कम सूरमे दा मुंह ते जख्म खाने कम शहर है उसनू गावना जी कर यार वे खुदा नू याद रखिए जिन्हें अंत समय आवना कम आवना जी लायक सुरजन सिंह चट्ठा भी खेड कबड्डी के पितामा मने जाते हैं पर आ सुरजन सिंह घोड़ा पत्तड़ा पिंड है जिते कहने साह वर्ग दल खेड ग्राउंड होंगे ने उधरले पासे फैसला की होना के पॉइंट धावी दे टेक्निकल पॉइंट जिहड़ा ए है नौजवान पत्तड़ा वाला गभरू घोड़ा अपनी टीम के वास्ते जोड़ चुके हैं बाबा कानपुरी बप्पर वर्ष जी कक्कड़वाल कक्कड़वाल वर्ष जी बाबा कानपुरी बप्पर ये टीम अगले मैच के लिए तैयार रहन काटका बलवेड़ा वर्ष जी शेरों ये टीम भी तैयार रहन अगले मैच दी टीम बहुत बहुत धन्यवाद उधर साडे सोनी शाह जी और नाल ही निक्का जी संदीप सामरा जी और सारे वीरां दे लई मुबारक उतरले पासे कहिंदे पहला जफा नहीं लग्या ए आई सुन नौजवान पवित्र सिंह बहुत वधिया कोशिश करदा होया दताल दी टीम दे वास्ते ए है नौजवान दताल वाला गभरू एक नंबर दा होर वादा करदा होया अपनी टीम दे वास्ते साडे सरदार बलदेव सिंह जी इंस्पैक्टर ने एक्सरसाइज मैंक बे दे उहनां वल्लों 5100 रुपए का योगदान अज दे इस कबड्डी कप दे लई दित्ता गया असी साडे परम प्यारे वीर बलदेव सिंह जी उहनां दा विशेष तौर पर धन्यवाद करते हैं इस तरह सरदार जतेंद्र सिंह जी सरदार सुखविंदर सिंह जी पन्नू 41,000 रुपए का योगदान दिता गया इस तरह गोरा वर्मा जी वालों 41,000 रुपए का योगदान
और साढ़े भी लवजोत प्रधान ने भाठुआ पिंड दे जिन्हें मेला भी करवाया 41,000 रुपए का योगदान। इसे तरह जसवीर सिंह जी कुकू भाठुआ उन्होंने वालों 41,000 रुपया और नाजर सिंह जी पापड़ा 21,000 रुपया। इस तरह मिठू कंबाइना वाला उन्होंने वालों भी 21,000 रुपया और साढ़े मिठू जी ने प्रधान ने बीजेपी के ट्रालिया वाले वालों उन्होंने वालों भी 31,000 रुपए का योगदान। जज सिंह जी ने साढ़े पातलों तो उन्होंने वालों भी 31,000 रुपए का योगदान। इस तरह बाबली एमसी ते प्रेम एमसी इन्हों वालों भी 31,000 रुपए का योगदान। शक्ति गोल बीजेपी के प्रधान ने बीकी गोल ए तरला कनेडा बिहारी जिंदल रामपाल जी मित्तल इन्हों वालों भी 31,000 रुपए का योगदान। और साढ़े वीर बिक्रमजीत सिंह जी बीकी बाजवा हरप्रीत बब्बू बाजवा 21,000 रुपए का बड़ा योगदान अज्ज इस कबड्डी कप के लिए। असी इन्हों सारे सहयोगी भरावान का विशेष तौर पर धन्यवाद करते हैं। इस तरह साढ़े जिन्हें भी वीर गुरजंट सिंह जी सबका सरपंच कलवाड़ू 21,000, इस तरह बलजीत सिंह जी उन्होंने वालों भी 21,000 रुपए का योगदान भेजा गया। और जिन्हें भी वीर सहयोगी ने सारा असं विशेष तौर पर धन्यवाद करते हैं। जो कि कहते भी मेन स्पॉन्सर ने इस कबड्डी कप के श्री शीशपाल बीटू गर्ग जी 1,00,000 रुपए का गह कडमा योगदान। और साढ़े दलवीर गिल यूके वालों 51,000 रुपए का योगदान। असि इन्ह सारे भरावान का विशेष तौर पर धन्यवाद करते हैं। बहुत बहुत धन्यवाद जी सारे NRI भरावान का उत्ते इलाके भर दिया संगत लाउतले पात्रा वाला जीवन सलेटा अगे बल बढ़िया हुआ क्योंकि खेड कबड्डी फुर्ती दी कम भिरना झोटे का जीधारी की कुश्ती पक्का साध लगोटे का यह तंदुरुस्तान का मेला मेला नहीं बीमारा का। इधरों साढ़े भी सुरजीत जर्मन जी वह भी साढ़े दरम्यान NRI भी जुड़ चुके ने। असं NRI भरावान का भी विशेष तौर पर धन्यवाद करते हैं। बहुत बहुत धन्यवाद लाउतले पासे बहादुर दी पाई हुई कबड्डी एक बहादुर अपना कोच है आज चरने पटवारी का पुत है पर नंबर मेरे वीरो कहते बहादुर ने जोड़ दिता है सराले की टीम के लिए एक नंबर का होर वादा किया है। आउदर साढ़े बिक्की बाजवा बब्बू बाजवा जी मेजर ककराला सारे भरावान का बड़ा योगदान है। इस वे जनता शेरगढ़िया कबड्डी पाउण के लिए अगे पल बढ़िया हुआ है लो पाई हुई कैंची कहते खालसा बिच मैदाने खड़के जद कृपान खालसे की लखा बिचों आउंदी है पहचान खालसे की लखा बिचों आउंदी है पर सवाल कहते जी हाँ जी करियो टंडोली खुरद का मैच बिक्की शाह जनाल नाल है ठीक है जी नोट करो जी गुरतेज जी जी जिम्मे मूण कबाला भेजा पुठी पाउंदा है आ खिडारी भी मेरे वीरो कहिंदे पुठी पाउण दा शकीन है। अज देदड़ा दी धरती ते पुठियां पै रहियां ने किते धौला बजरियां ने लाओ बल्ले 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 होगी मित्रो ये कहिंदे उम्र छोटी है भावे पर कबड्डी दे विच कहिंदे कोई पता नहीं तकड़े नूं माड़ा भी छाती तण जावे ये तां मूड़ मूड़ दियां गल्लां ने। मनप्रीत दोधी वालों 500 की रेड लै भी जेड़ा भी डकूगा 500 रुपया होगा वास्ते 500 रुपया होगा क्योंकि लखा रुपए के माण अज एडा खिडारियों तो किए जा रहे हैं देदड़ा के कबड्डी कप से। साढ़े भी प्रगट संधु जी जिथे भी आवाज सुनते हैं जो कि साढ़े भी जगे स्पेन के ब्रादर ने प्यार कर दो एक बारी ताड़ी मार के दस दो जोरदार वाह जी वाह सांबरा साहब हुण सवाद आया इधरों 500 का नोट बुझिया 500 रुपया सलेटे दे वास्ते मनप्रीत दे वल्लों आ पेंडड़े वाला दीपी ए दीपी एक पासे बहादुर बल्ले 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 आ तेरे सदके भाई स्वाद आ गया एक बारी दिलों ताड़ी मार के दस दो यार ए मित्रों तुहाडा प्यार है क्योंकि एक गल कहंदे हुंदे ने कहंदे जे कोई जवाक रुस जे ना ओदे लई सेब जां संतरे दी फाड़ी काफी है जे किसी दे घर वाली रुस दे ओदे लई सोना जां सूट काफी है पर खिडारी दा माण वधाउण वास्ते तुहाडी ताड़ी काफी है। ए मनु मनु कुछ करदा है पर पत्तड़ा वाला खिडारी कहंदे भी
ਖੇਡ ਕਬੱਡੀ ਦਾ ਸਟਾਰ ਘੋੜਾ ਸੁਰਜਨ ਸਿੰਘ ਘੋੜਾ ਬਾਹਰ ਲੈ ਕੇ ਬਾਹਰ ਸੌਂਦਾ ਹੋਇਆ। ਉੱਧਰ ਨਾਜਰ ਪਾਪੜਾ ਜੀ ਜਿਹਨਾਂ ਵੱਲੋਂ ਸਤਨਾਮ ਜੈਂਗੋ ਜੀ ਸੋਨੇ ਦੀ ਮੁੰਦੀ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਨਾਜਰ ਪਾਪੜਾ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਸਤਨਾਮ ਜੈਂਗੋ ਜੀ ਜਿਹਨਾਂ ਦਾ ਮੁੰਦੀ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਇਧਰਲੇ ਪਾਸੇ ਗੋਰਾ ਕਹਿੰਦੇ ਵੀ ਚਰਨੇ ਪਟਵਾਰੀ ਦਾ ਪੁੱਤ, ਇਹ ਵੀ ਬਹੁਤ ਵਧੀਆ ਧਾਵੀ ਹੈ, ਇਸ ਵੇਲੇ ਆਪਣੀ ਟੀਮ ਦੇ ਵਾਸਤੇ ਜਫਾ ਲਾ ਕੇ ਵਹਿਣ ਦਾ ਵਾਅਦਾ ਕਰ ਚੁੱਕੇ ਹੈ। ਇਸ ਮੈਚ ਦੇ ਵਿੱਚੋਂ ਦਤਾਲ ਦੀ ਟੀਮ ਹੈ ਜਿਹੜੀ ਜੇਤੂ ਰਹੀ ਹੈ ਜੀ, ਦਤਾਲ ਦੀ ਟੀਮ ਜਿਹੜੀ ਚੱਲਦੇ ਮੈਚ ਦੇ ਵਿੱਚੋਂ ਜੇਤੂ ਹੈ। ਆ ਜੋ ਵੀ ਅਗਲੀਆਂ ਟੀਮਾਂ, ਗੁਰਤੇਜ ਜੀ ਕਾਨਪੁਰ ਬਾਪਰ ਵਾਰਸ ਜੀ ਕੱਕੜਵਾਲ, ਕਾਟਕਾ ਬਲਵੇੜਾ ਵਾਰਸ ਜੀ ਸ਼ੇਰੋ। ਦਰਸ਼ਕ ਉੱਧਰ ਫੋਰ ਟਰੈਕਟਰਾਂ ਦਾ ਜੇਤੂ, ਬਾਪਰ ਪਿੰਡ ਦਾ ਸ਼ਿਆਰਾ ਪੁੱਜ ਗਿਆ, ਇੱਕ ਵਾਰੀ ਸ਼ਿਆਰੇ ਦੇ ਲਈ ਤਾੜੀਆਂ ਮਾਰ ਦਿਓ। ਫੋਰ ਟਰੈਕਟਰਾਂ ਦਾ ਜੇਤੂ ਹੈ ਸ਼ਿਆਰੇ, ਫਤਿਹ ਸਾਂਝੀ ਕਰ ਦਰਸ਼ਕਾਂ ਦੇ ਨਾਲ, ਫਤਿਹ ਸਾਂਝੀ ਕਰ। ਉੱਧਰ ਪ੍ਰਵੀਨ ਬਾਪਰ ਵਾਲਾ ਮੋਟਰਸਾਈਕਲਾਂ ਦਾ ਜੇਤੂ ਖਿਡਾਰੀ ਹੈ। ਆਹ ਮੈਚ ਵੀ ਬੜਾ ਸ਼ਾਨਦਾਰ ਖੇਡਿਆ ਜਾਣਾ, ਕਾਟਕਾ ਬਲਵੇੜਾ ਪਰਸ ਜੀ ਸ਼ੇਰ ਉੱਧਰ ਤਿਆਰ ਰਹਿਣ। ਸਰਦਾਰ ਬੇਅੰਤ ਸਿੰਘ ਜੀ ਉਰਲਾਣਾ ਸਾਹਿਬ ਨੋਟਾਂ ਦੀ ਬਰਸਾਤ ਕਰਦੇ ਹੋਏ 11,000 ਰੁਪਏ ਦਾ ਯੋਗਦਾਨ ਪਹਿਲਾਂ ਤੇ ਹੁਣ ਇਸ ਕਬੱਡੀ ਕੱਪ ਤੋਂ ਖੁਸ਼ ਹੋ ਕੇ 2100 ਰੁਪਏ ਦਾ ਹੋਰ ਯੋਗਦਾਨ ਕਲੱਬ ਨੂੰ ਦੇ ਰਹੇ ਨੇ। ਧੰਨਵਾਦੀਆਂ ਸਰਦਾਰ ਬੇਅੰਤ ਸਿੰਘ ਜੀ ਉਰਲਾਣਾ ਸਾਹਿਬ ਦੇ। ਵਾਹ ਜੀ ਵਾਹ। ਉੱਧਰ ਬੇਅੰਤ ਸਿੰਘ ਜੀ ਬਹੁਤ ਸਾਰੇ ਮਾਣ ਪੁੱਜਿਆ ਸਾਡੇ ਇਸ ਕਬੱਡੀ ਕੱਪ ਦੇ ਲਈ। ਕਾਟਕਾ ਬਲਵੇੜਾ ਵਾਰਸ ਜੀ ਸ਼ੇਰੋਂ, ਇਹ ਟੀਮਾਂ ਵੀ ਤਿਆਰ ਰਹਿਣ। ਢੰਡੋਲੀ ਵਾਰਸ ਜੀ ਵਿੱਕੀ ਸ਼ਾਹ ਜਨਾਲ, ਉੱਧਰ ਕਰਮਜੀਤ ਸਿੰਘ ਜੀ ਸਰਪੰਚ ਸਾਹਿਬ ਵਜੇ ਹੈ, ਉਹਨਾਂ ਦੇ ਵੱਲੋਂ ਵੀ ਵੱਡੇ ਮਾਣ, ਬਹੁਤ ਬਹੁਤ ਧੰਨਵਾਦ। ਸੰਦੀਪ ਸਾਮਰਾ ਜੀ, ਦਲਵੀਰ ਜੂਕੇ, ਸ਼ੀਸ਼ਪਾਲ ਬਿੱਟੂ ਘੱਗਾ ਮੁੱਖ ਪ੍ਰਬੰਧਕ ਨੇ ਸਾਡੇ ਇਸ ਕਬੱਡੀ ਕੱਪ ਦੇ। ਵਾਹ ਜੀ ਵਾਹ। ਜਿੱਥੇ 25 ਤੇ 26 ਤਰੀਕ ਮਿੱਤਰੋ ਕਪਿਆਲ ਭਵਾਨੀਗੜ੍ਹ ਦੇ ਲਾ ਕੇ ਮੋਟਰਸਾਈਕਲ ਹੋਣਗੇ ਬੈਸਟ ਰੇਡਰ ਤੇ ਜਾਫੀ ਦੇ ਵਾਸਤੇ, ਉੱਥੇ ਪਟਾਲ ਦੇ ਵਿੱਚ ਵੀ ਕਬੱਡੀ ਕੱਪ ਖੇਡਿਆ ਜਾਣਾ। 26-27 ਤੇ 28 ਤਰੀਕ ਹੈ ਜਿਹੜੀ ਉਹ ਫਤਿਹ ਪ੍ਰਮਾਣੀ, 71,000 ਤੇ 51,000 ਦੇ ਪ੍ਰਾਈਜ਼ ਹੋਣਗੇ। ਉੱਥੇ ਮਿੱਤਰੋ 21,000 ਰੁਪਇਆ ਬੈਸਟ ਰੇਡਰ ਤੇ ਜਾਫੀ ਦੇ ਵਾਸਤੇ ਹੋਣਾ। ਆ ਜਾਓ ਬਈ, ਆਪਾਂ ਜਲਦੀ ਮੈਚ ਦੀ ਸ਼ੁਰੂਆਤ ਕਰੀਏ, ਜਲਦੀ ਆਪਾਂ ਜਿਹੜੀ ਮੈਚ ਦੀ ਸ਼ੁਰੂਆਤ ਕਰੀਏ, ਟਾਈਮ ਹੈ ਜਿਹੜਾ ਉਹ ਵੇਸਟ ਨਾ ਕਰੀਏ। ਆ ਜਾਓ ਮਿੱਤਰੋ ਜਲਦੀ, ਇੱਧਰ ਸਾਡਾ ਵੀਰ ਵਿੱਕੀ ਬਾਜਵਾ ਕਕਰਾਲੇ ਵਾਲਾ ਕਹਿੰਦੇ ਵੀ ਗਗਨ ਦੇ ਨਾਲ ਕਬੱਡੀ ਖੇਡਦਾ ਰਿਹਾ ਪਹਿਲਾਂ ਗਗਨ ਸਾਡੇ। ਸੋ ਅਗਲੇ ਮੈਚ ਦੀਆਂ ਟੀਮਾਂ ਧਰਮਾ ਜੀ, ਉੱਧਰ ਸਾਡੇ ਅਜੇ ਗੋਇਲ ਜੀ ਪ੍ਰਧਾਨ ਭਾਰਤ ਵਿਕਾਸ ਪ੍ਰੀਸ਼ਦ, ਪ੍ਰੇਮੀ ਐਮ ਸੀ ਜੀ, ਨਿਰਭੈ ਐਮ ਸੀ ਜੀ, ਪਵਲੀ ਐਮ ਸੀ ਜੀ 31,000 ਰੁਪਇਆ, ਸ਼ਕਤੀ ਗੋਇਲ, ਵਿੱਕੀ ਗੋਇਲ ਔਰ ਬਿਹਾਰੀ ਜੰਦਲ ਜੀ 31,000 ਰੁਪਇਆ। ਉੱਥੇ ਵਿਸ਼ੇਸ਼ ਧੰਨਵਾਦ ਜੱਗਾ ਅਤਾਲਾ ਸਪੇਨ, ਅਰਨ ਆਸਟ੍ਰੇਲੀਆ, ਹੈਰੀ ਆਸਟ੍ਰੇਲੀਆ, ਜਸ਼ਨ ਜਰਮਨ, ਦਵਿੰਦਰ ਮਲੇਸ਼ੀਆ ਕਬੱਡੀ ਪ੍ਰਮੋਟਰ। ਉੱਥੇ ਸਾਡੇ ਵੀਰ ਪਿੱਟੀ ਘੱਗਾ ਜੀ ਦੱਸ ਰਹੇ ਨੇ ਮਿੱਤਰੋ, ਕਹਿੰਦੇ ਵੀ ਧਨੌਰੀ ਦੀ ਜਿਹੜੀ ਟੀਮ ਹੈ ਉਹ ਪਾਕਿਸਤਾਨ ਦੀ ਚੈਂਪੀਅਨਸ਼ਿਪ ਦੇ ਵਿੱਚ ਵੀ ਖੇਡੇਗੀ। ਲਓ ਮੈਚ ਸ਼ੁਰੂ ਹੈ। ਇੱਧਰਲੇ ਪਾਸੇ ਕਹਿੰਦੇ ਵੀ ਬਾਪਰ ਕਾਨਪੁਰੀ ਦੀ ਟੀਮ, ਆਹ ਦੂਸਰੇ ਪਾਸੇ ਧੂਰੀ ਦੇ ਲਾਗੇ ਪਿੰਡ ਹੈ ਕੱਕੜਵਾਲ, ਪਰ ਆਹ ਖਿਡਾਰੀ ਕਹਿੰਦੇ ਬਾਪਰੀ ਆ ਪ੍ਰਵੀਨ, 2013 ਦੇ ਬਾਮਣੀ ਬਾਲ ਦੇ ਕਬੱਡੀ ਕੱਪ ਤੇ ਬਾਪਰ ਤੇ ਪ੍ਰਵੀਨ ਨੇ ਤੇ ਹੁਸ਼ਿਆਰੇ ਨੇ ਮੋਟਰਸਾਈਕਲ ਜਿੱਤੇ, ਪਰ ਇਹ ਜੋੜੀ ਮਿੱਤਰੋ ਖੇਡ ਮੈਦਾਨਾਂ ਦੇ ਵਿੱਚ ਪ੍ਰਸਿੱਧ ਹੈ। ਇਹ ਹੈ ਨੌਜਵਾਨ ਪ੍ਰਵੀਨ ਬਾਪਰੀਆ, ਬਾਹਰ ਲੈ ਕੇ ਵਾਪਸ ਆਉਂਦਾ ਹੋਇਆ। ਉੱਧਰ 2 ਤੇ 3 ਅਪ੍ਰੈਲ ਹੈ ਜਿਹੜੀ ਉਹ ਹਰਿਆਊ ਖੁਰਦ ਪਾਤਣਾ ਦੇ ਲਾਗੇ, ਜਿੱਥੇ 67 ਕਿਲੋ, 57 ਕਿਲੋ, 42 ਕਿਲੋ ਤੇ ਓਪਨ ਦੇ ਮੈਚ ਹੋਣਗੇ। 51,000 ਤੇ 31,000 ਪ੍ਰਾਈਜ਼ ਐਲ ਸੀ ਡੀ ਦਿੱਤੀ ਜਾਵੇਗੀ ਵਾਈਟ ਟ੍ਰੇਡਰ ਤੇ ਜਾਫੀ ਦੇ ਵਾਸਤੇ। ਲਾ ਉੱਧਰਲੇ ਪਾਸੇ ਆਪਾਂ ਵੇਖਦੇ ਹਾਂ ਬੱਬੂ ਆ ਮਿੱਤਰੋ, ਇਹ ਝਨੇੜੀ ਵਾਲਾ ਇਸ ਵੇਲੇ ਕਹਿੰਦੇ ਵੀ ਸੁੱਚਾ ਸਿੰਘ ਸਾਡੇ ਹੋਏ ਨੇ ਮਿੱਠਾ ਖਾਨ ਜੀ ਕਲਵਾੜੂ ਤੋਂ, ਉਹਨਾਂ ਵੱਲੋਂ 5100 ਰੁਪਏ ਦਾ ਯੋਗਦਾਨ ਭੇਜਿਆ ਗਿਆ। ਯੁਵਕ ਸਦਾਮਾ ਕਲੱਬ ਭਾਠੋਂ ਤੋਂ ਸਾਡੇ ਵੀਰ ਲਵਜੋਤ ਪ੍ਰਧਾਨ ਨੇ, ਰਣਜੀਤ ਵਾਇਸ ਪ੍ਰਧਾਨ, ਲਖਵਿੰਦਰ ਖਜਾਨਚੀ ਜੀ, ਸਤਿਗੁਰ ਬਿੱਲਾ, ਇਹਨਾਂ ਵੀਰਾਂ ਵੱਲੋਂ 41,000 ਰੁਪਏ ਦਾ ਯੋਗਦਾਨ ਆ। ਅਸੀਂ ਇਹਨਾਂ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ। ਮੀਡੀਆ ਮੀਡੀਆ ਜਗਤ ਦੇ ਵਿੱਚੋਂ ਸਰਦਾਰ ਭੁਪਿੰਦਰਜੀਤ ਸਿੰਘ ਜੀ ਮੌਲਵੀ ਵਾਲਾ, ਪੱਤਰਕਾਰ ਸਾਹਿਬ ਔਰ ਪਹਿਲਾਂ ਤੋਂ ਹੀ ਕਵਰੇਜ ਕਰ ਰਹੇ ਸ੍ਰੀ ਹੇਮਰਾਜ ਜੀ ਬਰਾਸ ਔਰ ਫਾਸਟ ਵੇ ਨਿਊਜ਼ ਚੈਨਲ, ਕਿਉਂਕਿ ਇਹ ਜਿਹੜਾ ਕਬੱਡੀ ਕੱਪ ਹੈ ਇਹ ਫਾਸਟ ਵੇ ਨਿਊਜ਼ ਚੈਨਲ 'ਤੇ ਵੀ ਲਾਈਵ ਦਿਖਾਇਆ ਜਾਏਗਾ। ਵਿਸ਼ੇਸ਼ ਧੰਨਵਾਦੀ ਹਾਂ ਸਰਦਾਰ ਭੁਪਿੰਦਰਜੀਤ ਸਿੰਘ ਜੀ ਮੌਲਵੀ ਵਾਲਾ, ਸਾਡੇ
ਜਰਨਲਿਸਟ ਭਰਾ ਦਾ ਜਿਹੜੇ ਆਪਣੀ ਟੀਮ ਸਮੇਤ ਪਹੁੰਚੇ ਨੇ ਉਧਰ ਧਰਮਾ ਜੀ ਅਗਲੇ ਸਾਲ ਦੇ ਕਬੱਡੀ ਕੱਪ ਦੇ ਲਈ ਸਤਪਾਲ ਗੁੱਲੂ ਜੀ ਕਟਾਰੀਆ 25,000 ਦੀ ਵੱਡੀ ਮੰਗ ਜਹਾਨ ਜੀ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਉਹ ਵੀ ਪਹੁੰਚੇ ਨੇ ਪੂਰੇ ਮੀਡੀਆ ਦੇ ਵਿੱਚ ਇਸ ਚਰਚਿਤ ਕਬੱਡੀ ਕੱਪ ਦਾ ਪ੍ਰਸਾਰਣ ਹੋਣਾ ਹੈ ਫਾਸਟ ਵੇ ਨਿਊਜ਼ ਚੈਨਲ ਤੇ ਅਗਲੇ ਮੈਚ ਦੀਆਂ ਟੀਮਾਂ ਕਾਟਕਾ ਬਲਵੇੜਾ ਵਰਸਜ ਸ਼ੇਰੋ ਉਧਰ ਸੰਦੀਪ ਸਾਮਣਾ ਦੇ ਵੱਡੇ ਵੀਰ ਬਾਈ ਮੱਖਣ ਜੀ ਨਰਿੰਦਰ ਸਵਾਮੀ ਜੀ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਅਗਲੇ ਮੈਚ ਦੀ ਟੀਮਾਂ ਕਾਟਕਾ ਬਲਵੇੜਾ ਵਰਸਜ ਸ਼ੇਰੋ ਬਾਈ ਗੁਰਪ੍ਰੀਤ ਸਿੰਘ ਜੀ ਪੰਜਾਬ ਰਾਜ ਬਿਜਲੀ ਬੋਰਡ ਅੰਤਰਰਾਸ਼ਟਰੀ ਵਾਲੀਬਾਲ ਖਿਡਾਰੀ ਐਲ ਸੀ ਡੀ ਦੇ ਨਾਲ ਸਨਮਾਨ ਨਾਲ ਹੀ ਸਾਡੇ ਕੋਚ ਸਾਹਿਬ ਬਹਾਦਰ ਸਿੰਘ ਜੀ ਮੋਟਰਸਾਈਕਲ ਦਾ ਮੋਟਰਸਾਈਕਲ ਦੇ ਨਾਲ ਸਨਮਾਨ ਕੀਤਾ ਜਾਣਾ ਇੱਧਰ ਇੱਧਰਲੇ ਪਾਸੇ ਇਹਦਾ ਵੀ ਨਾਂ ਆਉਂਦਾ ਮਿੱਤਰੋ ਵਿੱਚ ਸਟਾਰਾਂ ਦੇ ਚੜੀ ਜਵਾਨੀ ਹੁੰਦੀ ਜਿੱਦਾਂ ਫੁੱਲ ਬਹਾਰਾਂ ਦੇ ਚੜੀ ਜਵਾਨੀ ਹੁੰਦੀ ਜਿੱਦਾਂ ਫੁੱਲ ਬਹਾਰਾਂ ਦੇ ਸਾਡੇ ਸ੍ਰੀ ਸੀਸਪਾਲ ਜੀ ਬਿੱਟੂ ਉਹਨਾਂ ਨੂੰ ਬੇਨਤੀ ਹੈ ਜ਼ਰੂਰ ਮੇਨਸੇ ਦੇ ਸੰਪਰਕ ਬਣਾਉਣ ਸਾਵਰੀ ਉਹਨਾਂ ਦੇ ਨਾਲ ਸ੍ਰੀ ਸੀਸਪਾਲ ਜੀ ਬਿੱਟੂ ਗਰਗ ਸਾਹਿਬ ਜਿੱਥੇ ਵੀ ਆਵਾਜ਼ ਸੁਣਦੇ ਆ ਉਧਰ ਵਾਲੀਬਾਲ ਦੀ ਦੁਨੀਆ ਦੇ ਵਿੱਚ ਦੇਦਨਾ ਦਾ ਨਾਮ ਸੰਸਾਰ ਦੇ ਨਕਸ਼ੇ ਤੇ ਲੈ ਕੇ ਜਾਣ ਵਾਲੇ ਸਰਦਾਰ ਬਹਾਦਰ ਸਿੰਘ ਜੀ ਐਨ ਆਈ ਐਸ ਕੁਆਲੀਫਾਈਡ ਕੋਚ ਦਾ ਮੋਟਰਸਾਈਕਲ ਦੇ ਨਾਲ ਔਰ ਗੁਰਪ੍ਰੀਤ ਸਿੰਘ ਜੀ ਵਾਲੀਬਾਲ ਖਿਡਾਰੀ ਦਾ ਐਲ ਸੀ ਡੀ ਦੇ ਨਾਲ ਅੱਜ ਦੇ ਕੱਪ ਤੇ ਸਨਮਾਨ ਕੀਤਾ ਜਾਣਾ ਸਤਨਾਮ ਜੈਂਗੋ ਨੂੰ ਬੇਨਤੀ ਹੈ ਮੈਦਾਨ ਦੇ ਵਿੱਚ ਪਹੁੰਚ ਜਾਣ ਨਾਜਰ ਸਿੰਘ ਜੀ ਪਾਪੜਾ ਉਹਨਾਂ ਵੱਲੋਂ ਸੋਨੇ ਦੀ ਮੁੰਦੀ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਜਾਣਾ ਸਤਨਾਮ ਜੈਂਗੋ ਜੀ ਮੈਦਾਨ ਦੇ ਵਿੱਚ ਪਹੁੰਚ ਜਾਣਾ ਧਰਮਾਂ 'ਚ ਤਿਆਰ ਰੱਖੇ ਸਮੈਤਵਾਦ ਹੀ ਹੋ ਜਾਣਾ ਆ ਆ ਮੈਚ ਜਿਹੜਾ ਪੂਰਾ ਹੋ ਜਾਣ ਦੇ ਕਾਟਕਾ ਬਲਵੇੜਾ ਵਰਸਜ ਸ਼ੇਰੋ ਛੇ ਟੀਮਾਂ ਮੈਦਾਨ ਦੇ ਵਿੱਚ ਪਹੁੰਚਣਾ ਸੋ ਇੱਧਰ ਸਾਡੇ ਵਿੱਕੀ ਬਾਜਵੇ ਦਾ ਵੀਰ ਬੱਬੂ ਵਾਹ ਜੀ ਵਾਹ ਬਹੁਤ ਬਹੁਤ ਧੰਨਵਾਦ ਲਾਓ ਖੇਡ ਮੈਦਾਨ ਦੇ ਅੰਦਰ ਚੜ੍ਹਦੀ ਵਰੇਸ ਦਾ ਖਿਡਾਰੀ ਬਾਹਰ ਲੈ ਕੇ ਵਾਪਸ ਆਉਂਦਾ ਹੋਇਆ ਆਹ ਉੱਧਰ ਨਾਜਰ ਸਿੰਘ ਜੀ ਪਾਪੜਾ ਦੇਦਣਾ ਵਾਲੇ ਜਿਨ੍ਹਾਂ ਵੱਲੋਂ ਜੈਂਗੋ ਦੇ ਵਾਸਤੇ ਸੋਨੇ ਦੀ ਮੁੰਦੀ ਨਾਲ ਮਾਣ ਹੋਣਗੇ ਇਹ ਵੀ ਬਹੁਤ ਵੱਡੇ ਮਾਣ ਦੀ ਗੱਲ ਹੈ ਲਾ ਉੱਧਰਲੇ ਪਾਸੇ ਮੁਸਤਾਕ ਸਰਪੰਚ ਆ ਇਸ ਵੇਲੇ ਦੂਸਰੇ ਪਾਸੇ ਇਹ ਨਵਰਾਜ ਆ ਮਿੱਤਰੋ ਕੱਕੜ ਵਾਲੀਆ ਨਵਰਾਜ ਬਾਹਰ ਲੈ ਕੇ ਵਾਪਸ ਆਉਂਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਮਨਦੀਪ ਬੇਨੜੇ ਵਾਲਾ ਬਿਲਕੁਲ ਤਿਆਰ 30 ਤਰੀਕ ਛਾਜਲੀ ਦੇ ਕਬੱਡੀ ਕੱਪ ਦੀ ਹੈ ਪਹਿਲਾਂ 12 ਤਰੀਕ ਨੂੰ ਮੀਂਹ ਪੈਣ ਕਾਰਨ ਉਹ ਕੈਂਸਲ ਹੋ ਗਿਆ ਸੀ ਸਾਡੇ ਸੱਤੂ ਲਾੜ ਹੋਰਾਂ ਵੱਲੋਂ ਖੁੱਲੇ ਸੱਦੇ ਨੇ ਲਾ ਇੱਧਰਲੇ ਪਾਸੇ ਫਿਰ ਪੈਂਦੀ ਹੈ ਕਬੱਡੀ ਇਹ ਮਨਦੀਪ ਸਿੰਘ ਬੇਨੜੇ ਵਾਲਾ ਇਸ ਵੇਲੇ ਆਪਾਂ ਵੇਖਦੇ ਹਾਂ ਵੀ ਬਾਪਰ ਦੀ ਟੀਮ ਦੇ ਵਾਸਤੇ ਇੱਕ ਨੰਬਰ ਦਾ ਹੋਰ ਵਾਧਾ ਕਰ ਚੁੱਕਿਆ ਹੈ ਅਗਲੀ ਕਬੱਡੀ ਪਾਉਣ ਦੇ ਲਈ ਨਵਰਾਜ ਸਿੰਘ ਅੱਗੇ ਵੱਲ ਵਧਿਆ ਹੋਇਆ ਆ ਉੱਧਰ ਸਾਡੇ 365 ਕਬੱਡੀ .com ਵਾਲਿਆਂ ਦਾ ਧੰਨਵਾਦ ਉੱਧਰ ਬੱਬੂ ਬਾਜਵਾ ਕਕਰਾਲੇ ਭਾਈਕੇ ਵਾਲਾ 100 ਰੁਪਏ ਧਰਮੇ ਦੇ ਲਈ ਔਰ 100 ਰੁਪਏ ਸਾਡੇ ਲਈ ਪੁੱਛਦੇ ਕਰਦਾ ਬੱਬੂ ਬਾਜਵਾ ਕਾਟਕਾ ਬਲਵੇੜਾ ਵਰਸਜ ਸ਼ੇਰੋਂ ਢੰਡੋਲੀ ਖੁਰਦ ਵਰਸਜ ਵਿੱਕੀ ਸ਼ਾਹ ਜਨਾਲ ਬੱਬੂ ਬਾਜਵਾ ਜੀ 100 ਦਾ ਨੋਟ ਤੜਾਇਆ ਸਮਝ ਲਓ ਮਾਂਜਿਆ ਗਿਆ ਅਮਲੀ ਠੰਡੇ ਪਾਣੀ ਨਾਲ ਨਹਾਇਆ ਸਮਝ ਲਓ ਮਾਂਜਿਆ ਗਿਆ ਰੇਡਰ ਨੇ ਜੇ ਲੱਕ ਫੜਾਇਆ ਸਮਝ ਲਓ ਮਾਂਜਿਆ ਗਿਆ ਜੇ ਚਾਚੇ ਨੂੰ ਕਹਿਤਾ ਤਾਇਆ ਸਮਝ ਲਓ ਮਾਂਜਿਆ ਗਿਆ ਗਾਉਣ ਵਾਲਾ ਗਾਉਣ ਵਾਲੀ ਨਾਲ ਲਿਆਇਆ ਸਮਝ ਲਓ ਮਾਂਜਿਆ ਗਿਆ ਜੇ ਨੰਗੀਆਂ ਤਾਰਾਂ ਨੂੰ ਹੱਥ ਲਾਇਆ ਸਮਝ ਲਓ ਮਾਂਜਿਆ ਗਿਆ ਜੇ ਚਾਚੇ ਨੂੰ ਕਹਿਤਾ ਤਾਇਆ ਸਮਝ ਲਓ ਮਾਂਜਿਆ ਗਿਆ ਰੇਡਰ ਨੇ ਜੇ ਲੱਕ ਫੜਾਇਆ ਸਮਝ ਲਓ ਮਾਂਜਿਆ ਗਿਆ ਬਹੁਤ ਬਹੁਤ ਧੰਨਵਾਦ ਬੱਬੂ ਬਾਜਵਾ ਜੀ ਕਰਮਾ ਹਰਿਓ ਜੀ ਲਾ ਉੱਧਰ ਸਾਡੇ ਮੇਜਰ ਨਿੱਕਾ ਜੀ ਵੱਲੋਂ ਕਾਲਾ ਪਲੰਬਰ ਵੱਲੋਂ ਜੱਜ ਪਾਤੜਾ ਨੂੰ ਅਗਲੇ ਸਾਲ ਸੋਨੇ ਦੀ ਮੁੰਦੀ ਲਾ ਇੱਧਰਲੇ ਪਾਸੇ ਆ ਟੱਕਰ ਪੈ ਗਈ ਸ਼ੇਰਾਂ ਦੀ ਖੜ ਕੇ ਵੇਖੇ ਕੁੱਲ ਜਮਾਨਾ ਬਾਈ ਫੋੜ ਉਹੀ ਹੋ ਜਿੱਤਣਗੇ ਜਿਨ੍ਹਾਂ ਦੇ ਡੌਲਿਆ ਪੱਟਾਂ ਵਿੱਚ ਜਾਣਾ ਅੱਜ ਦੇ ਫੋੜ ਉਹੀ ਹੋ ਜਿੱਤਣਗੇ ਜਿਨ੍ਹਾਂ ਦੇ ਡੌਲਿਆ ਪੱਟਾਂ ਵਿੱਚ ਜਾਣਾ ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਸ ਵੇਲੇ ਬਾਪਰੀਆ ਨੌਜਵਾਨ ਅੱਗੇ ਵੱਲ ਵਧਿਆ ਹੋਇਆ ਪਤਲਾ ਵੇਖ ਕੇ ਕਦੇ ਨਾ ਗੁੱਟ ਫੜੀਏ ਮੋਟਾ ਵੇਖ ਕੇ ਕਦੇ ਵੀ ਡਰੀਦਾ ਨਹੀਂ ਮੋਟਾ ਵੇਖ ਕੇ ਕਦੇ ਵੀ ਡਰੀਦਾ ਨਹੀਂ ਗੱਲ ਕਹਿੰਦੇ ਖੇਡ ਕਬੱਡੀ ਦੇ ਵਿੱਚ ਜਿੱਥੇ ਜ਼ੋਰ ਜ਼ਰੂਰੀ ਹੈ ਪਰ ਆ ਵੇਖੋ ਸ਼ੇਰੋਂ ਵਰਸਜ ਕਾਟਕਾ ਬਲਵੇੜਾ ਆ ਗਿਆ ਬਈ ਕਾਟਕਾ ਬਲਵੇੜਾ ਹੱਥ ਖੜਾ ਕਰੋ ਕਾਟਕਾ ਬਲਵੇੜਾ ਅਗਲੇ ਮੈਚ ਦੀ ਟੀਮ ਪੁੱਜ ਜਾਵੇ ਮੈਚ ਖਤਮ ਹੋਣ ਵਾਲਾ ਕਾਟਕਾ ਬਲਵੇੜਾ ਵਰਸਜ ਸ਼ੇਰੋਂ ਢੰਡੋਲੀ ਖੁਰਦ ਵਰਸਜ ਵਿੱਕੀ ਸ਼ਾਹ ਜਨਾਲ ਇਹ ਅਗਲੇ ਮੈਚ ਦੀਆਂ ਟੀਮਾਂ ਮੈਦਾਨ ਦੇ ਵਿੱਚ ਪਹੁੰਚਣ ਲਾ ਉਧਰਲੇ ਪਾਸੇ ਨਵਰਾਜ ਤੇ ਬਹੁਪੁਰੀਆ ਮੁਸਤਾਕ ਦੀ ਹੱਥ ਜੁੜੀ ਹੋਈ
पर पॉइंट जरा नवराज ने जोड़ दिता है। आओ उधर साडे वीर मेजर निका जी काला पलंबर जी जिन्हों वालों जज पात्रा अगले साल सोने की मुंदी देख के नवाजा जाना है। बहुत बहुत धन्यवाद। लाओ इधरले पासे आप वेखते हैं भी बहुत प्रिया प्रवीन दुनिया छोटे पाली के तौर पर जानती है इस खिलाड़ी बाहर लेके बाहर सौदा हुआ कालका और बलवेड़ा की एंट्री फीस जो परची से उन्होंने जमा हो गई है जी कालका और बलवेड़ा बाकी है जी। वाह जी वाह। आओ जब साडे दलवीर गिल जी एन आर आई वीर का बहुत बड़ा सहयोग गुरप्रीत गुल्ली संदीप सामरा जी उधरले पासे ए मित्र बब्बू है चनेड़ी वाला पॉइंट इस वे अपनी टीम के वास्ते जोड़ चुका है। अगले मैच दीम सतनाम जेंगो जी ने बेनती है मैदान पुज जा नाजर पापड़ा जी उन्होंने वालों सोने की मुंदी पाई जानी है। काटका बलवेड़ा की टीम आओ बई चलते हुए मैच के कानपुरी बापू की टीम जित चुकी है। नोट कर लो जी सोनी जी बई नोट कर लो कानपुर बापू की टीम जित चुकी है। सोनी होर जगपाल नंबरदार होर धन्यवाद है। बलवेड़ा काटका जिड़िया टीम की एंट्री रही है एंट्री बलवेड़ा काटका वर्ष जी शेरो एंट्री जमा करा देना दोने टीम जल्दी पुज जान बलवेड़ा काटका ते सेरों दी टीम जल्दी ग्राउंड दे विच पुज जान बलवेड़ा काटका। उधर अजय गोल जी प्रधान भारतीय विकास परिषद प्रेमी एमसी जी निर्भय एमसी जी बबली एमसी जी 31,000 का सहयोग शक्ति गोयल विक्की गोयल और नाल ही साडे बिहारी जिंदल जी 31,000 रुपए उत्ते विशेष धन्यवाद। जग्गा ताला स्पेन आरण आस्ट्रेलिया हैरी आस्ट्रेलिया जशन जर्मन दविंदर मलेशिया कबड्डी प्रमोटर उत्ते बिट्टी घग्गा जी बहुत बहुत धन्यवाद साडे सारे प्रमोटर वीरां दा उत्ते साडे वीर दलवीर गिल जी बहुत बड़ा माण बख्शिया है अज खेड कबड्डी नूं बई सेरों ते बलवेड़े वालिओ उधर साडा वीर लाली सफीपुर दा लाली गिल जी सफीपुर वालों 21,000 रुपए की सहायता क्लब नूं दित्ती जा रही है। धन्नवादियां लाली गिल सफीपुर दे बहुत बहुत धन्नवाद मित्रों। इधर साडे वीर नाजर पापड़ा जी जिन्हां वालों सन्मान किया जा रहा साडे वीर सतनाम जेंगो दा सोने की मुंदरी दे नाल सन्मान किया जा रहा है। ये मित्रों ना कमाने पैंदे ने मेहनत करनी पैंदी है फिर सन्मान हुंदे ने क्योंकि ठगा चोरां दा कदे नहीं सन्मान हुंदा हार पैंदे नहीं कदे शराबियां दे धी पुत जनानी जो कढ़न हथों आपे बनदे ने मुढ बर्बादियां वे नींद रातां दी उहनां दी उठ जांदी आशक बन के जो होंठ गुलाबियां वे राज लहेड़ी होए अणख दे नाल जीना बस यार रग रग विच पंजाबियां दे अज साडे वीर नाजर पापड़ा जी वालों सोने की मुंदी सन्मान किया जा रहा है। साडे वीर सतनाम जेंगो जी आ उधर साडे बिक्की बाजवा जी जिते खेड कबड्डी के खिडारी ने प्रमोटर ने उत्थे अखबार के पत्र प्रेरक भी ने साडे वीर बिक्की बाजवा जी और नाल ही नाजर सिंह जी का उधर फास्ट वे चैनल वालों का बहुत बहुत धन्यवाद। नाजर सिंह पापड़ा जिन्हों वालों विशेष तौर पर सोने की मुंदी सन्मान किया जा रहा है। साडे वीर सतनाम जेंगो कहना भी पंजाब की पूरी दुनिया के प्रसिद्ध कमेंटेटर के विच नाम है। एक बारी भाई जेंगो के नाम से तारी मार दो सारे जाने वीर। वाह जी वाह। इधर बबला पापड़ा जी का भी बहुत बहुत धन्यवाद है। भाई बलवेड़ा काठका के सिरों वालों आ भाई दर्शक वीरों कबड्डी के मैच होंदे होंदे हुण कबड्डी के जगराते हो गए तनौरी ते लेल कलां बुला लो नहीं वो आउंदे नहीं जी टंडोली खुरद वारस विक्की शाह जनाल ठीक है जी टंडोली खुरद विक्की शाह जनाल साडी पंचायत दे सत्कार जो मैंबर श्री कुलदीप सिंह जी दीपा ते हरबंस सिंह जी बंसा वो भी साडे दरम्यान पहुंचे ने जी आया नूं धन्नवाद करदे हां जी। इधर शीशपाल जी मैदान दे विच पहुंच जाण सतपाल गर्ग जी पत्रकार फास्ट वे तो उन्हां नूं याद कर रहे हैं सतपाल गर्ग जी उन्हां दा भी इत्थे पुज्जण दे हार्दिक स्वागत। टंडोली ते विक्की शाह जनाल दोनों टीम जल्दी ग्राउंड दे विच पुज्जो जी टंडोली ते विक्की शाह जनाल तनौरी ते लेल कला रमेश कुकू जी चेयरमैन बीजेपी और प्रधान मिठू देदना जी बेंत सिंह उगलाना लाली सफी पर गल जज पात्रा जी मैं बेनती करता बई पहलियां टीमां ने जिहड़ियां ग्राउंड दे विच ना आउण क्योंकि हुण आपां अगलियां टीमां नूं सद्दे दे रहे हां
ਇਹ ਐਦਾਂ ਕਹਾਣੀ ਲੋਟ ਨਹੀਂ ਆਉਂਦੀ ਜਿੰਨੇ ਜਿੰਨਾ ਚਿਰ ਆਪਾਂ ਥੋੜਾ ਜਿਹਾ ਟਾਈਟ ਨਾ ਹੋਈਏ। ਧਨੌਰੀ ਤੇ ਲੇਲ ਕਲਾਂ, ਧਨੌਰੀ ਤੇ ਲੇਲ ਕਲਾਂ ਦੋਨੋਂ ਟੀਮਾਂ ਜਲਦੀ ਪੁੱਜੀਆਂ ਗਰਾਊਂਡ ਦੇ ਵਿੱਚ। ਧਨੌਰੀ ਤੇ ਲੇਲ ਕਲਾਂ ਵਾਲਿਓ, ਦੇਦਨਾ ਤੇ ਬਟਾਲਵੀ ਨੋਟ ਕਰ ਲੈਂਦੇ ਨੇ ਜੀ ਵੀ ਨੋਟ, ਹਾਂ ਜੀ ਕਰ ਲੈਣੇ ਜੀ ਦੇਦਨਾ ਤੇ ਬਟਾਲ। ਇੱਧਰ 10 ਰੁਪਏ ਦੇ ਵਿੱਚ ਸਾਈਕਲ ਕੱਢਿਆ ਜਾਣਾ ਸਾਡੇ ਮੀਰੀ ਪੀਰ ਸਪੋਰਟ ਕਲੱਬ ਦੇਦਨਾ ਦੇ ਵੱਲੋਂ। ਹਾਂਜੀ ਦੋ ਮਿੰਟ ਬੇਨਤੀ ਕਰਨਾ ਕਿ ਭਾਈ ਕੋਈ ਵੀ 10 ਰੁਪਏ ਦੇ ਵਿੱਚ ਆਪਣੀ ਪਰਚੀ ਦੋ ਮਿੰਟ ਲਈ ਮਾਫੀ ਚਾਹਾਂਗੇ। ਹਾਂਜੀ ਸਾਡੇ ਦਰਮਿਆਨ ਪਹੁੰਚੇ ਐਡਵੋਕੇਟ ਸਰਦਾਰ ਬਲਜੀਤ ਸਿੰਘ ਜੀ ਜੋਸ਼ਨ ਪਟਿਆਲਾ, ਉਹਨਾਂ ਦੇ ਨਾਲ ਅਜੀਤ ਸਿੰਘ ਜੀ ਬੋਟਰ ਡਾਇਰੈਕਟਰ ਯੁਕ ਸਭਾਵਾਂ ਚੰਡੀਗੜ੍ਹ, ਅਤੇ ਉਹਨਾਂ ਦੇ ਨਾਲ ਅਮਰੀਕ ਸਿੰਘ ਜੀ ਪੁੱਲਰ ਪ੍ਰੋਜੈਕਟ ਅਫਸਰ ਫੋਰੈਸਟ ਡਿਪਾਰਟਮੈਂਟ ਪਟਿਆਲਾ। ਇਹ ਸਾਡੇ ਸੀਸਪਾਲ ਜੀ ਬਿੱਟੂ ਜੀ ਦੇ ਸਾਰੇ ਪਰ ਮਿੱਤਰ ਹਨ। ਅਸੀਂ ਇਹਨਾਂ ਦਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇਦਨਾ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ। ਐਡਵੋਕੇਟ ਸਰਦਾਰ ਬਲਜੀਤ ਸਿੰਘ ਜੀ ਜੋਸ਼ਨ ਪਟਿਆਲਾ, ਜੀਤ ਸਿੰਘ ਜੀ ਬੁੱਟਰ ਡਾਇਰੈਕਟਰ ਯੁਕਤ ਸਭਾਵਾਂ ਕਲੱਬ ਚੰਡੀਗੜ੍ਹ, ਅਮਰੀਕ ਸਿੰਘ ਜੀ ਪੁੱਲਰ ਪ੍ਰੋਜੈਕਟ ਅਫਸਰ ਫੋਰੈਸਟ ਡਿਪਾਰਟਮੈਂਟ ਪਟਿਆਲਾ, ਇਹ ਸਾਡੇ ਵਿਸ਼ੇਸ਼ ਤੌਰ 'ਤੇ ਪਹੁੰਚੇ ਹਨ। ਅਸੀਂ ਉਹਨਾਂ ਦਾ ਪਹੁੰਚਣ 'ਤੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਤੇ ਜੀ ਆਇਆਂ ਨੂੰ ਆਖਦੇ ਹਾਂ। ਡੰਡੋਲੀ ਤੇ ਵਿੱਕੀ ਸ਼ਾਹ ਜਨਾਲ ਖਿਡਾਰੀ ਵੀਰੋ ਕੱਟਣ ਲੱਗੇ ਆ ਯਾਰ ਸਾਡੇ ਦਰਮਿਆਨ, ਆਪਣੇ ਬਹੁਤ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਸਰਦਾਰ ਜੀਤ ਸਿੰਘ ਜੀ ਬੋਟਰ ਸਾਹਿਬ ਡਾਇਰੈਕਟਰ ਯੁਵਕ ਸੇਵਾਵਾਂ ਡਿਪਾਰਟਮੈਂਟ ਪੰਜਾਬ, ਉਹਨਾਂ ਦਾ ਸਾਡੇ ਦਰਮਿਆਨ ਪਹੁੰਚਣ 'ਤੇ ਅਸੀਂ ਮੀਰੀ ਪੀਰੀ ਸਪੋਰਟਸ ਕਲੱਬ ਦੇਦਨਾ ਵੱਲੋਂ ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਮੇਸ਼ਾ ਤੋਂ ਹੀ ਬੋਟਰ ਸਾਹਿਬ ਦਾ ਹੱਥ ਰਿਹਾ ਹੈ ਇਸ ਨਗਰ 'ਤੇ, ਬਹੁਤ ਧੰਨਵਾਦੀ ਹਾਂ ਸਰਦਾਰ ਜੀਤ ਸਿੰਘ ਜੀ ਬੋਟਰ ਸਾਹਿਬ। ਹੈਲੋ ਟੀਮਾਂ ਨੂੰ ਸਤੋ ਹੀ ਡੰਡੋਲੀ ਤੇ ਵਿੱਕੀ ਸ਼ਾਹ ਜਨਾਲ, ਅਸੀਂ ਤਾਂ ਕਾਫੀ ਟਾਈਮ ਦੇ ਐ ਕੋਚ ਸਾਹਿਬ ਸੱਦੇ ਦੇ ਰਹੇ ਹਾਂ ਟੀਮਾਂ ਨੂੰ ਕਿ ਭਾਈ ਜਲਦੀ ਆ ਜਾਓ, ਕਿਉਂਕਿ ਟਾਈਮ ਨਾਲ ਕੰਮ ਨਿਬੜੇ, ਸਾਰੇ ਦੂਰੋਂ ਦੂਰੋਂ ਆਉਂਦੇ ਨੇ। ਹੈਲੋ ਕੋਈ ਹਰਿਆਣੇ ਦੇ ਕਿਸੇ ਕੋਨੇ ਤੋਂ, ਭਾਈ ਕੋੜੇਵਾਲ ਗੱਡੀ ਲਵੇ ਵਗ ਜੇ ਗੁਰਧਿਆਨ, ਕੋਈ ਪੰਜਾਬ ਦੇ ਕਿਸੇ ਕੋਨੇ ਦੇ ਵਿੱਚੋਂ, ਸਾਰੇ ਰੱਬ ਵਰਗੇ ਦਰਸ਼ਕ ਵੀਰ ਪੁੱਜਦੇ ਨੇ, ਘੱਟੋ ਘੱਟ ਇਹਨਾਂ ਦੀ ਕਦਰ ਕਰਿਆ ਕਰੋ। ਵਿੱਕੀ ਸ਼ਾਹ ਜਨਾਲ ਤੇ ਢਨੋਲੀ ਖੁਰਦ, ਵਿੱਕੀ ਸ਼ਾਹ ਜਨਾਲ ਤੇ ਢਨੋਲੀ ਖੁਰਦ, ਕਾਠਕਾ ਬਲਵੇੜਾ ਤੇ ਸ਼ੇਰੋ ਬੁਲਾ ਲਓ ਨਹੀਂ। ਉਧਰ ਵਿਸ਼ੇਸ਼ ਤੌਰ ਤੇ ਧੰਨਵਾਦੀ ਆ ਮੇਰਾ ਵੀਰ ਭੁਪਿੰਦਰਜੀਤ ਸਿੰਘ ਜੀ ਮੌਲਵੀ ਵਾਲਾ ਤੇ ਸਤਪਾਲ ਗਰਗ ਜੀ ਫਾਸਟ ਵੇ ਨਿਊਜ਼ ਚੈਨਲ ਤੋਂ ਇਸ ਕੱਪ ਨੂੰ ਕਵਰ ਕਰਨ ਲਈ ਆਏ ਨੇ, ਬਹੁਤ ਬਹੁਤ ਧੰਨਵਾਦ। ਬਾਈ ਗੁਰਧਿਆਨ ਆਪਣੀ ਗੱਡੀ ਕੋਲ ਚਲਿਆ ਜਾਵੇ ਕੋੜੇ ਨਾਮ ਤੋਂ, ਢੰਡੋਲੀ ਢੰਡੋਲੀ ਖੁਰਦ ਤੇ ਵਿੱਕੀ ਸ਼ਾਹ ਜਨਾਲ, ਢੰਡੋਲੀ ਖੁਰਦ ਤੇ ਵਿੱਕੀ ਸ਼ਾਹ ਜਨਾਲ ਦੋਨੋਂ ਟੀਮਾਂ ਜਲਦੀ ਪੁੱਜਣ। ਢੰਡੋਲੀ ਖੁਰਦ ਤੇ ਵਿੱਕੀ ਸ਼ਾਹ ਜਨਾਲ, ਇਹ ਭਾਈ ਕਬੱਡੀ ਦੀ ਕਦਰ ਕਰੋ ਖਿਡਾਰੀ ਵੀਰੋ, ਕਿਉਂਕਿ ਅੱਜ ਜੇ ਕਬੱਡੀ ਕਰੋੜਾਂ ਦੀ ਹੋਈ ਹੈ, ਅੱਜ ਕਬੱਡੀ ਕਰੋੜਾਂ ਦੀ ਹੋਈ ਹੈ ਤਾਂ ਇਹਦੀ ਕਦਰ ਕਰੋ, ਤੁਹਾਡੀ ਕਦਰ ਤਾਂ ਪੈਣੀ ਹੈ ਕਿਉਂਕਿ ਖੇਡ ਕਬੱਡੀ ਨੂੰ ਆਪਾਂ ਮਾਂ ਕਹਿੰਦੇ ਹਾਂ।